ਪਿਛਲੇ ਲੰਬੇ ਸਮੇਂ ਤੋਂ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਲੁਧਿਆਣਾ ਦੇ ਨਗਰ ਨਿਗਮ ਚੋਣ ਏ ਵਿਖੇ ਮਿਊਂਸੀਪਲ ਇੰਪਲਾਈਜ਼ ਸੰਘਰਸ਼ ਕਮੇਟੀ ਦਰਜਾ 4 ਨਗਰ ਨਿਗਮ ਲੁਧਿਆਣਾ ਦੇ ਵੱਲੋਂ ਵਿਸ਼ੇਸ਼ ਗੇਟ 'ਤੇ ਰੈਲੀ ਕੀਤੀ ਗਈ ਹੈ। ਇਸ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸਫਾਈ ਕਰਮਚਾਰੀ ਯੂਨੀਅਨ ਪੰਜਾਬ ਸਰਕਾਰ ਦੇ ਚੇਅਰਮੈਨ ਚੰਦਰ ਗਰੇਵਾਲ ਨੇ ਸ਼ਿਰਕਤ ਕਰ ਮੁਲਾਜ਼ਮਾਂ ਸਾਥੀ ਦੀਆਂ ਮੁਸ਼ਕਲਾਂ ਸੁਣੀਆਂ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਵੀ ਦੱਸਿਆ ਕਿ ਅੱਜ ਦੀ ਇਹ ਗੇਟ ਰੈਲੀ ਮੁਲਾਜ਼ਮ ਸਾਥੀਆਂ ਨੂੰ ਉਹਨਾਂ ਦੀਆਂ ਹੱਕੀ ਮੰਗਾਂ ਦਾ ਹੱਕ ਦਿਵਾਉਣ ਦੇ ਲਈ ਇਕੱਠੀ ਕੀਤੀ ਗਈ ਹੈ। ਜਿਸ ਵਿੱਚ ਸਾਨੂੰ ਮਾਨਯੋਗ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ ਨੇ ਵਿਸ਼ਵਾਸ ਵੀ ਦਿਵਾਇਆ ਕਿ ਉਹਨਾਂ ਦੀਆਂ ਸਭ ਮੰਗਾਂ ਦਾ ਹੱਲ ਪਹਿਲ ਦੇ ਆਧਾਰ 'ਤੇ ਕੀਤਾ ਜਾਵੇਗਾ। ਟੀਵਿਨ 13 ਇੰਡੀਆ ਦੇ ਲਈ ਬਿਊਰੋ ਰਿਪੋਰਟ। ਸਫਾਈ ਸੰਘਰਸ਼ ਕਮੇਟੀ ਜਿਹੜੀ ਸਾਡੀ ਲੁਧਿਆਣੇ ਦੀ ਸਾਰੇ ਜਥੇਬੰਦੀਆਂ ਜਿਹੜੀਆਂ ਸਾਡੀ ਨਗਰ ਨਿਗਮ ਦੀਆਂ ਜਥੇਬੰਦੀਆਂ ਨੇ ਉਹਨਾਂ ਦਾ ਸਾਂਝਾ ਇੱਕ ਮੋਰਚਾ ਹੈ। ਉਹਦੇ ਵੱਲੋਂ ਅੱਜ ਮਾਨਯੋਗ ਸਾਡੇ ਚੇਅਰਮੈਨ ਪੰਜਾਬ ਸਫਾਈ ਕਮਿਸ਼ਨ ਚੰਦਨ ਗਰੇਵਾਲ ਜੀ ਦੀ ਹਾਜ਼ਰੀ ਵਿੱਚ ਔਰ ਉਹਨਾਂ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਗਿਆ। ਇਹਦੇ ਵਿੱਚ ਮੁਲਾਜ਼ਮਾਂ ਦੀਆਂ ਕੁਝ ਮੰਗਾਂ ਜਿਹੜੀਆਂ ਸੀ ਉਹ ਮਿਊਂਸੀਪਲ ਕਾਰਪੋਰੇਸ਼ਨ ਲੈਵਲ 'ਤੇ ਸੋਲਵ ਹੋਣ ਵਾਲੀਆਂ, ਉਹਨਾਂ ਬਾਰੇ ਵੀ ਸਾਡੇ ਨਾਲ ਮੰਗ ਪੱਤਰ ਦਿੱਤਾ ਗਿਆ ਔਰ ਕੁਝ ਮੰਗਾਂ ਜਿਹੜੀਆਂ ਪੋਲਸੀ ਮੈਟਰ ਸੀ ਜਿਹੜੀਆਂ ਸਰਕਾਰ ਦੇ ਪੱਧਰ 'ਤੇ ਸੋਲਵ ਹੋਣੀਆਂ ਉਹ ਵੀ ਸਾਨੂੰ ਸਰਕਾਰ ਤੱਕ ਭੇਜਣ ਲਈ ਜਿਹੜਾ ਮੰਗ ਪੱਤਰ ਦਿੱਤਾ ਗਿਆ। ਮੈਂ ਵਿਸ਼ਵਾਸ ਦਿਵਾਇਆ ਅੱਜ ਸਾਡੀ ਸਾਰੀ ਕਮੇਟੀ ਨੂੰ ਕਿ ਜਿਹੜੇ ਸਾਡੇ ਲੈਵਲ 'ਤੇ ਹੋਣ ਵਾਲੇ ਕਾਰਪੋਰੇਸ਼ਨ ਦੇ ਲੈਵਲ 'ਤੇ ਕੰਮ ਹੋਣ ਵਾਲੇ ਆ ਉਹ ਅਸੀਂ ਆਉਣ ਵਾਲੇ ਦਿਨਾਂ 'ਚ ਕਰ ਦਾਂਗੇ। ਕਾਫੀ ਇਹਨਾਂ ਦੀ ਸਾਰਿਆਂ ਦੀ ਜਿਹੜੀ ਜਿਹਨੂੰ ਕਹਾਂਗੇ ਸਹਿਯੋਗ ਦੇ ਨਾਲ ਅਸੀਂ ਸਾਡੇ ਜਿਹੜਾ ਹੈਲਥ ਡਿਪਾਰਟਮੈਂਟ ਆ ਉਹਨੂੰ ਥੋੜ੍ਹਾ ਠੀਕ ਕਰਨ 'ਚ ਲੱਗੇ ਹੋਏ ਹਾਂ ਤਾਂ ਕਿ ਲੋਕਾਂ ਦੀਆਂ ਤਨਖਾਹਾਂ ਟਾਈਮ ਸਿਰ ਆ ਸਕਣ, ਲੋਕਾਂ ਦਾ ਸਰਵਿਸ ਰਿਕਾਰਡ ਠੀਕ ਹੋ ਸਕੇ ਔਰ ਜਿਵੇਂ ਪਿੱਛੇ ਜੇ ਕੋਈ ਘੁਟਾਲੇ ਘੁਟੁਲੇ ਹੋਏ ਉਹੋ ਜਿਹਾ ਕੰਮ ਦੁਬਾਰਾ ਨਾ ਹੋ ਸਕੇ ਉਹ ਇੰਸ਼ੋਰ ਕਰਨ ਲੱਗੇ ਹੋਏ ਹਾਂ। ਬਾਕੀ ਜਿਹੜੀ ਪੀ ਐੱਫ ਦਾ ਇਸ਼ੂ ਹੈ, ਇਹਨਾਂ ਨੇ ਦੱਸਿਆ ਕਿ ਪੀ ਐੱਫ ਕੁਝ ਇੰਪਲੋਈਜ਼ ਦਾ ਪੀ ਐੱਫ ਜਿਹੜਾ ਹੈ ਉਹ ਟਾਈਮਲੀ ਪੋਸਟ ਨਹੀਂ ਹੋ ਰਿਹਾ। ਨੋ ਡਾਊਟ ਸਾਡੇ ਕੋਲ ਕਈ ਵਾਰੀ ਫਾਈਨਾਂਸਿਸ ਦੀ ਕਮੀ ਹੁੰਦੀ ਹੈ, ਅਸੀਂ ਪੀ ਐੱਫ ਕਰਮਚਾਰੀ ਦਾ ਕੱਟ ਲੈਂਦੇ ਉਹਦੀ ਤਨਖਾਹ 'ਚੋਂ ਔਰ ਉਹਨੂੰ ਉਹਦੇ ਖਾਤਿਆਂ 'ਚ ਪੋਸਟ ਕਰਨਾ ਜ਼ਰੂਰੀ ਹੁੰਦਾ। ਜੇ ਪੈਸੇ ਨਹੀਂ ਵੀ ਆਏ ਸਰਕਾਰ ਵੱਲੋਂ, ਮੰਨ ਲਓ ਜੀ ਐੱਸ ਟੀ ਦੀ ਕਿਤੇ ਕਿਸ਼ਤ ਘੱਟ ਸੀ, ਪਰ ਸਾਡਾ ਫਰਜ਼ ਬਣਦਾ ਕਿ ਪੀ ਐੱਫ ਅਸੀਂ ਉਹਦੀ ਪੋਸਟਿੰਗ ਜ਼ਰੂਰ ਕਰਨੀ ਹੈ, ਲੈਜਰ ਕੰਪਲੀਟ ਕਰਨੀ ਹੈ। ਉਹ ਮੈਂ ਇਮੀਡੀਏਟਲੀ ਇੰਸਟਰਕਸ਼ਨਸ ਦੇ ਕੇ ਲੈਜਰਸ ਜਿਹੜੀਆਂ ਉਹ ਅਗਲੇ 15 ਦਿਨਾਂ 'ਚ ਕੰਪਲੀਟ ਕਰਵਾ ਦੇਵਾਂਗਾ ਤਾਂ ਕਿ ਇੰਪਲੋਈ ਨੂੰ ਪਤਾ ਹੋਵੇ ਕਿ ਮੇਰੇ ਖਾਤੇ ਵਿੱਚ ਪੀ ਐੱਫ ਕਿੰਨਾ ਪਿਆ ਹੈ। ਮਿਊਂਸੀਪਲ ਇੰਪਲਾਈ ਸੰਘਰਸ਼ ਕਮੇਟੀ ਨਗਰ ਲੁਧਿਆਣਾ ਵੱਲੋਂ ਮੁਲਾਜ਼ਮਾਂ ਦੀਆਂ ਜੋ ਦਰਜਾ 4 ਦੇ ਕਰਮਚਾਰੀ ਨੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਲੰਬੇ ਸਮੇਂ ਤੋਂ ਪੈਂਡਿੰਗ ਸੀਗੀਆਂ ਉਹਨਾਂ ਨੂੰ 13 ਜਿਹੜੀਆਂ ਮੰਗਾਂ ਦਾ ਇੱਕ ਮੰਗ ਪੱਤਰ ਮਾਨਯੋਗ ਕਮਿਸ਼ਨਰ ਸਾਹਿਬ ਅਤੇ ਸਾਡੇ ਵਿਸ਼ੇਸ਼ ਤੌਰ 'ਤੇ ਜਲੰਧਰ ਤੋਂ ਚੇਅਰਮੈਨ ਸਾਹਿਬ ਚੰਦਨ ਗਰੇਵਾਲ ਜੀ ਨੇ ਆ ਕੇ ਸਾਡੀ ਜਿਹੜੀ ਉਹ ਫਰਿਆਦ ਸੁਣੀ ਹੈ। ਅਸੀਂ ਆਸ ਕਰਦੇ ਹਾਂ ਕਿ ਜਿਹੜੀਆਂ ਸਰਕਾਰ ਪੱਧਰ ਦੀਆਂ ਮੰਗਾਂ ਨੇ ਉਹ ਚੰਦਨ ਗਰੇਵਾਲ ਜੀ ਸਾਡੀਆਂ ਲਾਗੂ ਕਰਵਾਉਣ, ਜਿਹੜੀਆਂ ਲੋਕਲ ਪੱਧਰ ਦੀਆਂ ਮਾਨਯੋਗ ਕਮਿਸ਼ਨਰ ਸਾਹਿਬ ਲਾਗੂ ਕਰਾਉਣ, ਕਿਉਂਕਿ ਸਰਕਾਰ ਦੀ ਇੱਕ ਪੋਲਸੀ ਆ ਭਗਵੰਤ ਮਾਨ ਜੀ ਦੀ ਕਿ ਸਰਕਾਰ ਆਪਣੇ ਦੁਆਰ ਵੀ ਹਰ ਥਾਂ 'ਤੇ ਜਾਂਦੇ ਨੇ। ਅੱਜ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਮੁਲਾਜ਼ਮਾਂ ਦੇ ਵਿੱਚ ਆ ਕੇ ਉਹਨਾਂ ਨੇ ਮੁਲਾਜ਼ਮਾਂ ਦੀ ਸਮੱਸਿਆਵਾਂ ਸੁਣੀਆਂ ਨੇ ਅਤੇ ਇਹ ਖੁਦ ਸੰਘਰਸ਼ੀਲ ਰਹੇ ਨੇ ਅਤੇ ਇਹਨਾਂ ਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ ਅਤੇ ਇਸ ਕਰਕੇ ਇਹਨਾਂ ਇਹ ਜਾਣੋ ਜਾਣ ਨੇ ਅਤੇ ਆਸ ਹੈ ਸਾਨੂੰ ਪੂਰੀ ਕਿ ਸਾਡੀਆਂ ਜਿਹੜੀਆਂ ਮੰਗਾਂ 'ਤੇ ਬੂਰ ਪਊ ਜ਼ਰੂਰ ਪਊਗਾ, ਕਿਉਂਕਿ ਇੱਕ ਤਾਂ ਸਰਕਾਰ ਪੋਜ਼ੀਟਿਵ ਹੈ, ਇੱਕ ਸਾਡੇ ਮੰਤਰੀ ਸਾਹਿਬ ਵੀ ਸਮਾਜ 'ਚੋਂ ਨੇ, ਦੂਜਾ ਚੇਅਰਮੈਨ ਸਾਹਿਬ ਵੀ ਸਮਾਜ 'ਚੋਂ ਨੇ, ਉੱਪਰੋਂ ਸਾਡੇ ਆਫੀਸਰ ਵੀ ਮੌਕੇ 'ਤੇ ਸਾਰੇ ਪੋਜ਼ੀਟਿਵ ਨੇ। ਇਸ ਲਈ ਸਾਨੂੰ ਬਹੁਤ ਵੱਡੀ ਉਮੀਦ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਲਦ ਪੂਰੀਆਂ ਹੋਣਗੀਆਂ।